जी पंडाल साहब सत श्री अकाल, स्वागत है आप जी का। सत श्री अकाल वीर जी। ते नाल ने इन्हां दे जैसी तंजू जी जो ह्यूमन राइट्स लायर ने। जी जैसी तंजू जी स्वागत है आप जी का, सत श्री अकाल। सत श्री अकाल वीर जी। ते तीजी शख्सियत है सनी खरौट साहब, आर्मी च भी रहे ने ते अजकल मन्ने पर मन्ने बिल्डर ने। मेरे नाल लाइन ते सनी खरौट साहब जी। सनी खरौट जी स्वागत है जी आया नूं। सत श्री अकाल जी, सारियां नूं सत श्री अकाल जी। आप तिन्हां दा वेलकम। सो दोस्तों अज गलबात करां के वंजारा नोमैड संस्था जिहड़ी वैबसाइट है की है, इस दे बारे गलबात करांगे। सो सब तो पहला गलबात करदे आं असीं राज सिंह पंडाल दे नाल जी। राज पंडाल जी, सब तो पहला तो सानूं इह दसो कि जिहड़ी वंजारा नोमैड कलैक्शन दी वैबसाइट है की है। जी जी, पहला तो ना सारे नू सुनने वाले नू भी साडे सारे वालों सत श्री अकाल। ते जिहड़ा तुसी हुण सवाल कीता कि कलैक्शन की है जी, ये सिखां दे जवाकां वालों जिहड़ी सिखां दा इतिहास आ उहदे रिलेटिड, चाहे वह ईस्ट इंडिया कंपनी होवे, चाहे ब्रिटिश इंडिया ते चाहे मुगल होण, पर उहदा जिहड़ा कोर आ ना वह सिख अपनी कहानी देख रहे ने कि आपां जदों वक्खरे वक्खरे थावां जा के रह रहे हां दुनिया के बहुत हसीन थावां ते, तुसी अलबर्टा बैठे हो, मैं वैनकूवर बैठा, या तुहाडे सुणन वाले आस्ट्रेलिया बैठे होवे, जिथे जिथे भी नानक नाम लेवा ने जी, वो आपां जदों बैठ के जिदा तुसी कहना रजेवियां चों टाइम कढ के, ते काफी समय तो यह कोशिश हो रही थी भी जाणिया जावे भी साडियां जड़ां किथे ने, असीं इत्थे किदां आए। सो वह सारे सवालां नूं समझण लई अपने वालों छोटी जी एक कोशिश की सी भी इतिहास थोड़ा जा कट्ठा किया जाए, चाहे वह ब्रिटिश एंगल तो हो, चाहे वह सिख एंगल तो हो, चाहे वह मुगल एंगल तो हो। कोशिश बस ये सी भी 1849 च जदों दलीप सिंह तो राज खुसया आया तो उदू होया की, असी जिथे अज खड़े हाँ उत्थे असी किदां पहुंचे। सिर्फ अपने आप नूं समझण दी एक कोशिश है। सो उहदे विचों एक सोच यह हुई भी क्यों ना सारिया चीजा वैबसाइट ते उपलब्ध कराई जान, तां करके जिहड़े अपने सुनने वाले ने वह उत्थे जा के देख सकन, पढ़ सकन, ते इनू देख के या पढ़ के उन्हां इस गल की, वैसे तो सारे ही आपां साडे नालों तो बहुत सियाने ने सुनने वाले ना, सो पर उन्हां एक यह होवे कि असी साडे कोल जे कोई वडमुली चीज पई आ असी भी उन्हों सामना आ, क्योंकि कई चीजा अपने को साम नहीं हो सकिया, चाहे रुझेव्या करके कह लो या जिहड़ी अपने हालात सीगे समय दे या कई होर वजह भी हैगिया ने, पर जिथे जिथे भी सुनने वाले ने इस कलैक्शन का जिहड़ा एक मोटिव यह है भी जो तुसी ये सुन के तुसी अपने संदूकों नू फरोलो, बेशक अपने बेसमेंटा च लभो भी जिहड़ियां चीजा ने उन्हां नू सांभ लो बस। सो कोशिश यही है कलैक्टिवली जिदा ना जी। ये तो हो गई कोशिश। हुण जिहड़ी वंजारा नोमैड यह वैबसाइट है यह कित्थे उपलब्ध है, किवें हुण जो लोग साडी गलबात सुन रहे ने किवें इस नू विजिट कर सकते ने जी? हाँ जी, ये wanjaranomad.com इस वैबसाइट ते तुसी जा सकते हो। इहदा फेसबुक पेज भी बनया होया, इंस्टाग्राम भी हैगा, सो उत्थे अपने कॉमेंट्स भी पा सकते हो, पर उत्तों पहला तुसी देख सकते हो कि जो साडे कोल असी थोड़े पिछले समय च इकट्ठा किया आ तुसी उत्ते भी एक झात मार सकते हो। हो सकदा काफी चीजा थोड़े कोल भी होण उहनां चों, पर एक बहुत समय नूं उस समय च झात मारन की कोशिश की हुई आ, उस 1765 एंड ऑन जिहड़ियां चीजां साडे कोल उपलब्ध ने। हाँ जी, मोटे मोटे तौर ते जो लोकी सुन रहे ने उहनां दस दो की चीजां उपलब्ध ने। सिख इतिहास नाल तां बहुत वड्डी समगरी है, लेकिन इस वैबसाइट ते की अवेलेबल हैगी आ? हाँ जी, इहदे विच किताबां ने, उस खिते दे नक्शे ने, उत्थे जिहड़ियां जंगां होईयां उहनां दे मैडल्स ने, जिथे जिथे सिखां दी शमूलियत होई, चाहे वह फर्स्ट वर्ल्ड वॉर सी, चाहे सैकेंड वर्ल्ड वॉर सी, चाहे नॉर्थ वैस फ्रंटीयर सीगा, उत्थों दे मैडल ने। उत्तों बाद कई एल्बम्स ने जिन्हां विच गोरियां वल्लों तस्वीरां खिंचीआं होईआं ने जिहड़े उस खिते च उस टाइम मौजूद सीगे, सो उत्थों झात वज सकदी आ।
ਤੇ ਉਹਦੇ ਵਿੱਚੋਂ ਥੋੜੀਆਂ ਕਿਰਪਾਨਾਂ ਨੇ ਯੂਨੀਫਾਰਮਸ ਦੇ ਉੱਪਰ ਜਿਹੜੇ ਬਟਨ ਲੱਗਦੇ ਸੀਗੇ ਜਿਹੜੀਆਂ ਆਪਣੀਆਂ ਰੈਜੀਮੈਂਟ ਸੀਗੀਆਂ ਵੱਖਰੀਆਂ ਵੱਖਰੀਆਂ ਉਹਨਾਂ ਦੇ ਬਟਨਸ ਨੇ ਥੋੜੇ ਜਿਹੇ ਲੀਗਲ ਦਸਤਾਵੇਜ਼ ਵੀ ਹੈਗੇ ਸੈਂਸਸ ਦੀਆਂ ਕਿਤਾਬਾਂ ਪੁਰਾਣੀਆਂ ਹੈਗੀਆਂ ਪੰਜਾਬ ਦੀਆਂ 1899 ਜਾਂ 1900 ਦੀਆਂ ਇੱਕ ਕਿਤਾਬ ਹੈਗੀ ਹੈ ਜਿਹਦੇ ਉੱਪਰ ਮਹਾਰਾਜਾ ਦਲੀਪ ਸਿੰਘ ਦੇ ਖੁਦ ਦੇ ਸਿਗਨੇਚਰ ਨੇ ਸੋ ਇਸ ਤਰ੍ਹਾਂ ਦਾ ਸਮੱਗਰੀ ਆਪਾਂ ਇਕੱਠੀ ਕੀਤੀ ਹੋਈ ਆ ਸੋ ਇਹ ਜਿਹੜੇ ਦਸਤਾਵੇਜ਼ ਨੇ ਰਾਜ ਜੀ ਤੁਸੀਂ ਲੱਭੇ ਕਿਵੇਂ ਹੈ ਕਿਸ ਤਰ੍ਹਾਂ ਆਈਡੀਆ ਆ ਇੰਨੇ ਪੁਰਾਣੇ ਇਹ ਤਾਂ ਕਿਤਾਬਾਂ 'ਚ ਸੁਣ ਪੜ੍ਹਨ ਨੂੰ ਮਿਲਦੇ ਨੇ ਤੋ ਫਿਰ ਉਹਨੂੰ ਡਾਕੂਮੈਂਟ ਕਰਨਾ ਇਹ ਕਿਸ ਤਰ੍ਹਾਂ ਇਹਨੂੰ ਆਪਾਂ ਇੱਦਾਂ ਕਹਿ ਸਕਦੇ ਵੀ ਜਿੱਦਾਂ ਦੀ ਆਪਣੀ ਸੁਰਤ ਹੋ ਜਾਂਦੀ ਹੈ ਨਾ ਉੱਦਾਂ ਦਾ ਰਾਹ ਮਿਲ ਜਾਂਦਾ ਆਪਾਂ ਨੂੰ ਸੋ ਇੱਕ ਥਾਂ ਤਾਂ ਹੈ ਨਹੀਂ ਜਿੱਥੋਂ ਸਾਰਾ ਸਮਾਨ ਇਕੱਠਾ ਹੋਇਆ ਔਰ ਇੱਕ ਸਾਲ 'ਚ ਨਹੀਂ ਹੋਇਆ ਪਰ ਜਦੋਂ ਤੁਸੀਂ ਇੰਟਰਨੈਟ 'ਤੇ ਜਾਂਦੇ ਹੋ ਜਦੋਂ ਤੁਸੀਂ ਦੋਸਤਾਂ ਮਿੱਤਰਾਂ ਨਾਲ ਜਿਹੜੇ ਆਪਣੇ ਰਿਸ਼ਤੇਦਾਰ ਪੰਜਾਬ 'ਚ ਬੈਠੇ ਨੇ ਉਹਨਾਂ ਨਾਲ ਗੱਲ ਕਰਦੇ ਹੋ ਜਾਂ ਪਾਕਿਸਤਾਨ 'ਚ ਨੇ ਜਿਹੜੇ ਸੋ ਉਹ ਕੁਦਰਤੀ ਰਾਹ ਬਣ ਜਾਂਦੇ ਨੇ ਆਪਣੇ ਆਪ ਹੀ ਸੋ ਤੁਸੀਂ ਆਈਡੀਏ ਨੂੰ ਨਹੀਂ ਫੜਦੇ ਆਈਡੀਆ ਤੁਹਾਨੂੰ ਫੜਦਾ ਸੋ ਉਹ ਡਿਪੈਂਡ ਕਰਦਾ ਵੀ ਆਈਡੀਏ ਨੇ ਕਿਹਨੂੰ ਕਿੰਨਾ ਕਿੰਨਾ ਫੜਨਾ ਸੋ ਇਹਦੇ 'ਚ ਤੁਸੀਂ ਈਬੇ 'ਤੇ ਵੀ ਦੇਖ ਸਕਦੇ ਹੋ ਆਕਸ਼ਨ ਸਾਈਟਸ 'ਤੇ ਵੀ ਦੇਖ ਸਕਦੇ ਹੋ ਉਹ ਤੋਂ ਬਾਅਦ ਕਈ ਵਾਰੀ ਐਟਸੀ 'ਤੇ ਲੱਗੀਆਂ ਹੁੰਦੀਆਂ ਨੇ ਚੀਜ਼ਾਂ ਆਪਣੀਆਂ ਜਾਂ ਵੈਸੇ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ ਜਿਹੜੇ ਪ੍ਰੋਫੈਸਰਸ ਆਪਣੇ ਬੈਠੇ ਹੋਏ ਨੇ ਉੱਥੇ ਜਾਂ ਲਾਇਬ੍ਰੇਰੀਅਨਸ ਨੇ ਉਹਨਾਂ ਨਾਲ ਗੱਲ ਕਰ ਸਕਦੇ ਹੋ ਔਰ ਕਈ ਦਫ਼ਾ ਕਈ ਕਿਤਾਬਾਂ ਡੀਕਮਿਸ਼ਨ ਹੁੰਦੀਆਂ ਨੇ ਔਰ ਉਹ ਤੁਸੀਂ ਉਹਨਾਂ ਦੀ ਜੋ ਵਾਜਬ ਉਹ ਤੁਹਾਡੇ ਤੋਂ ਉਹਦਾ ਮੰਗਦੇ ਨੇ ਸੇਵਾ ਉਹ ਦੇਖ ਕੇ ਤੁਸੀਂ ਲੈ ਸਕਦੇ ਹੋ ਪਰ ਕਾਫ਼ੀ ਚੀਜ਼ਾਂ ਯੂਰਪ 'ਚ ਆਪਣੀਆਂ ਚੀਜ਼ਾਂ ਕਾਫ਼ੀ ਪਈਆਂ ਹੋਈਆਂ ਨੇ ਜਿੱਦਾਂ ਪਾਕਿਸਤਾਨ 'ਚ ਪਈਆਂ ਹੋਈਆਂ ਨੇ ਹਾਂਜੀ ਜੀ ਸੋ ਗੱਲਬਾਤ ਰਾਜ ਸਿੰਘ ਭੰਡਾਰ ਨਾਲ ਕਰ ਰਹੇ ਹਾਂ ਅਸੀਂ ਇਸ ਤੋਂ ਬਾਅਦ ਗੱਲ ਚੱਲੇ ਗਈ ਜੈਸੀ ਧੰਜੂ ਨਾਲ ਜੋ ਕਿ ਹਿਊਮਨ ਰਾਈਟ ਦੇ ਲਾਇਰ ਵੀ ਨੇ ਅਤੇ ਜਿੱਥੋਂ ਤੱਕ ਰਾਜ ਸਿੰਘ ਭੰਡਾਲ ਦੀ ਗੱਲ ਹੈ ਇਹ ਪੇਸ਼ੇ ਵਜੋਂ ਡਿਵੈਲਪਰ ਨੇ ਲੇਕਿਨ ਲਿਵ ਇੱਧਰਲੇ ਪਾਸੇ ਲੱਗੀ ਹੋਈ ਹੈ ਗੱਲਬਾਤ ਚੱਲ ਰਹੀ ਹੈ ਬੰਜਾਰਾ ਨੋਮੈਡ ਇੱਕ ਵੈਬਸਾਈਟ ਹੈ ਜਿੱਥੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਕੁਲੈਕਸ਼ਨਸ ਬਾਰੇ ਗੱਲ ਚੱਲ ਰਹੀ ਹੈ ਕੀ ਕੁਲੈਕਸ਼ਨਸ ਨੇ ਇੱਕ ਪੰਛੀ ਝਾਤ ਮਾਰੀ ਸੀ ਆਪਾਂ ਜਿਸ ਦੇ ਬਾਰੇ ਜਾਣਕਾਰੀ ਦਿੱਤੀ ਸੀ ਸਾਨੂੰ ਰਾਜ ਸਿੰਘ ਭੰਡਾਲ ਉਹਨਾਂ ਨੇ ਅਤੇ ਹੁਣ ਗੱਲ ਕਰਦੇ ਹਾਂ ਪੇਸ਼ੇ ਵਜੋਂ ਜੋ ਹਿਊਮਨ ਰਾਈਟਸ ਦੇ ਲਾਅਰ ਨੇ ਅਤੇ ਨਾਂ ਹੈ ਜੈਸੀ ਧੰਜੂ ਮੇਰੇ ਨਾਲ ਲਾਈਨ 'ਤੇ ਨੇ ਜੀ ਜੈਸੀ ਧੰਜੂ ਜੀ ਮੁੜ ਸਵਾਗਤ ਹੈ ਆਪ ਜੀ ਦਾ ਹਾਂਜੀ ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ ਧੰਜੂ ਸਾਹਿਬ ਸਾਨੂੰ ਇਹ ਦੱਸੋ ਤੁਸੀਂ ਪੇਸ਼ੇ ਵਜੋਂ ਹਿਊਮਨ ਰਾਈਟਸ ਦੇ ਵਕੀਲ ਹੋ ਅਤੇ ਇਸ ਦੇ 'ਚ ਜੋ ਦਸਤਾਵੇਜ਼ ਤੁਸੀਂ ਪਾਏ ਹੋਏ ਨੇ ਜਾਂ ਕੁਲੈਕਟ ਕੀਤੇ ਹੋਏ ਨੇ ਵੈਬਸਾਈਟ 'ਤੇ ਕਿਉਂਕਿ ਇਹ ਪੁਰਾਤਨ ਚੀਜ਼ਾਂ ਨੇ ਉਹ ਫਿਰ ਰਾਈਟਸ ਦਾ ਮਾਮਲਾ ਤਾਂ ਨਹੀਂ ਕਿਤੇ ਖੜਾ ਹੁੰਦਾ ਹੈਗਾ ਸੋ ਲੀਗਲੀ ਤੌਰ 'ਤੇ ਫਿਰ ਕਿਸ ਤਰ੍ਹਾਂ ਤੁਸੀਂ ਇਹ ਚੀਜ਼ਾਂ ਕੁਲੈਕਟ ਕਰਦੇ ਹੋ ਹਾਂਜੀ ਵੀਰ ਜੀ ਇਹ ਤਾਂ ਸਵਾਲ ਤਾਂ ਬਹੁਤ ਵਧੀਆ ਕੀਤਾ ਜੇ ਲੀਗਲੀ ਅਸੀਂ ਦੇਖੋ ਜੀ ਆਪਾਂ ਮੈਂ ਹੈਗੀ ਹਾਂ ਇੱਥੋਂ ਦਿਆਂ ਐਡਮਿਟ ਦੇ ਜੰਮਿਆ ਮੈਂ ਸੋ ਮੈਂ ਜਿਹੜੀ ਇਹ ਚੀਜ਼ਾਂ ਸਾਡੇ ਕਲੈਕਸ਼ਨ ਦੇ ਵਿੱਚ ਹੁਣ ਲੋਇਰ ਤਾਂ ਹੈਗਾ ਮੈਂ ਟਾਈਟਲ ਦੇ ਹਿਸਾਬ ਨਾਲ ਪਰ ਜਿਹੜਾ ਆਪਾਂ ਇੱਥੇ ਕਰਦੇ ਇਹ ਵੀਰ ਜੀ ਪੈਸ਼ਨ ਹੈ ਇਹਦੇ ਨਾਲ ਇਹ ਗੱਲ ਆ ਕਿ ਜਿਹੜੀਆਂ ਚੀਜ਼ਾਂ ਆਪਾਂ ਜਿੱਦਾਂ ਵਾਹਿਗੁਰੂ ਦੀ ਮਿਹਰ ਨਾਲ ਆਪਾਂ ਕਲੈਕਟ ਕਰਦੇ ਹਾਂ ਉਹਦੇ ਵਿੱਚ ਲੋ ਦਾ ਤਾਂ ਸਾਰਿਆਂ ਦੇ ਵਿੱਚ ਹੁੰਦਾ ਹੁਣ ਜਦੋਂ ਆਪਾਂ ਕਹਿ ਦੋ ਕੁਛ ਅਕਵਾਇਰ ਕਰਨਾ ਜਾਂ ਹੋਵੇ ਡੋਮੈਸਟਿਕ ਜਾਂ ਇੰਟਰਨੈਸ਼ਨਲ ਸਾਰੀਆਂ ਚੀਜ਼ਾਂ ਦੇ ਵਿੱਚ ਵੀ ਜੀ ਤਾਂ ਲੋ ਦਾ ਹੁੰਦਾ ਵਿੱਚ ਹੁਣ ਜਿਹੜਾ ਹਿਊਮਨ ਰਾਈਟਸ ਦਾ ਕੰਮ ਆ ਉਹ ਐਂਗਲਸ ਤਾਂ ਬਥੇਰੇ ਹੁੰਦੇ ਆ ਪਰ ਸਾਡੇ ਲਈ ਤੇ ਮੇਰੇ ਲਈ ਹਿਊਮਨ ਰਾਈਟਸ ਦਾ ਮੇਨ ਡੈਫੀਨੇਸ਼ਨ ਇਹੀ ਆ ਕਿ ਜਿਹੜਾ ਸਾਡਾ ਜਿਹੜੀ ਸਾਡੀ ਹਿਸਟਰੀ ਆ ਹੁਣ ਮੈਂ ਸਿੱਖ ਘਰ ਦਾ ਜੰਮਿਆ ਸਿੱਖ ਜਵਾਕ ਆ ਪਰ ਮੈਨੂੰ ਕੈਨੇਡਾ ਦੀ ਹਿਸਟਰੀ ਬਾਰੇ ਜ਼ਿਆਦਾ ਪਤਾ ਤੇ ਜਿਹੜੇ ਸਿੱਖ ਸਿਵਿਲਾਈਜੇਸ਼ਨ ਦਾ ਉਹਦਾ ਮੈਨੂੰ ਘੱਟ ਪਤਾ ਸੋ ਜੇ ਮੈਂ ਇੰਨਾ ਪੜ੍ਹਿਆ ਲਿਖਿਆ ਮੈਂ ਕਹਿੰਦਾ ਆ ਪਰ ਇਹ ਚੀਜ਼ਾਂ ਬਾਰੇ ਮੈਨੂੰ ਕੁਛ ਪਤਾ ਨਹੀਂ ਉਹਦੀ ਕਨੈਕਸ਼ਨ ਨਹੀਂ ਬਣਦੀ ਸੀ ਜੀ ਜੀ ਹੁਣ ਮੰਨ ਲਓ ਜੀ ਜੀ ਜਸ ਇੱਕ ਚੀਜ਼ ਹਾਂਜੀ ਜੀ ਜੀ ਗੋ ਅਹੈਡ ਹਾਂਜੀ ਮੈਂ ਇੱਕ ਚੀਜ਼ ਐਡ ਕਰ ਦਿਆਂ ਕਿ ਜਿਹੜਾ ਕਾਪੀਰਾਈਟ ਦਾ ਇਸ਼ੂ ਆ ਨਾ ਜੀ ਉਹ ਜਿੰਨੀ ਕੁ ਮੈਨੂੰ ਸਮਝ ਆ ਵੀ ਕਾਪੀਰਾਈਟ 50 ਸਾਲ ਬਾਅਦ ਐਕਸਪਾਇਰ ਹੋ ਜਾਂਦੇ ਨੇ ਸੋ ਉਹਦੇ ਤੋਂ ਜੇ ਕੋਈ ਤੁਹਾਡੇ ਕੋਲ 200 ਸਾਲ ਦੀ ਚੀਜ਼ ਪਈ ਹੋਈ ਆ ਜਿੱਥੇ ਤੱਕ ਮੈਨੂੰ ਪਤਾ ਉੱਥੇ ਉਹ ਕਾਪੀਰਾਈਟ ਅਪਲਾਈ ਨਹੀਂ ਹੁੰਦੇ ਉਹ ਪਰ ਜਿਹੜੀਆਂ ਚੀਜ਼ਾਂ ਅਸੀਂ ਸ਼ੇਅਰ ਕਰ ਰਹੇ ਹਾਂ ਉਹ
ਜਾਂ ਤਾਂ ਜਿਹੜੇ ਜਿਉਂਦੇ ਨੇ ਜਾਂ ਜਿਹੜੇ ਉਹਨਾਂ ਦੇ ਗਾਹਾਂ ਦੇ ਜਿਹਨਾਂ ਕੋਲ ਵਿਰਾਸਤਾਂ ਸੀਗੀਆਂ ਉਹ ਉਹਨਾਂ ਤੋਂ ਅਸੀਂ ਰਿਟਨ ਪਰਮਿਸ਼ਨ ਲਈ ਹੋਈ ਆ ਵੀ ਅਸੀਂ ਇਹ ਸ਼ੇਅਰ ਕਰ ਸਕਦੇ ਹਾਂ। ਕਰੈਕਟ ਜੀ ਜੀ, ਜੈਸੇ ਜੀ ਤੁਹਾਨੂੰ ਸਵਾਲ ਹੈ, ਮੰਨ ਲਓ ਕੋਈ ਸਭਿਅਤਾ ਚੋਂ ਕੋਈ ਮੋਨੂਮੈਂਟ ਮਿਲਿਆ ਹੈਗਾ, ਉਹ ਵਣਜਾਰਾ 'ਚ ਕਿਵੇਂ ਲੈ ਕੇ ਆ ਸਕਦੇ ਹਾਂ ਅਸੀਂ? ਇਸ ਵੇਲੇ ਤੁਹਾਡੀ ਆਵਾਜ਼ ਬਹੁਤ ਦੂਰ ਤੱਕ ਸੁਣੀ ਜਾ ਰਹੀ ਹੈ, ਜੋ ਲੋਕ ਤੁਹਾਨੂੰ ਕੁਛ ਅਜਿਹੀਆਂ ਯਾਦਗਾਰੀ ਚੀਜ਼ਾਂ ਦੇਣਾ ਚਾਹੁੰਦੇ ਨੇ ਜਾਂ ਉਹਨਾਂ ਦੀ ਉਹ ਉਹਨਾਂ ਦੇ ਵੈਬਸਾਈਟ 'ਤੇ ਹੋ ਸਕਦੀਆਂ ਨੇ, ਉਹ ਉਹਨਾਂ ਦੀ ਆਪਣੀ ਪ੍ਰੋਪਰਟੀ ਹੋ ਸਕਦੀ ਹੈ, ਤੁਹਾਡੇ ਨਾਲ ਸ਼ੇਅਰ ਕਿਵੇਂ ਕਰ ਸਕਦੇ ਨੇ ਜੀ? ਹਾਂਜੀ ਵੀਰ ਜੀ, ਇੱਦਾਂ ਆ, ਹੁਣ ਸਾਡੀ ਜੋ ਵੈਬਸਾਈਟ 'ਤੇ ਵੀ ਜਾਓਗੇ ਵੀਰ ਜੀ, ਸਾਡੀ ਮੇਨ ਚੀਜ਼ ਇਹ ਆ ਕਿ ਆਪਾਂ ਨਾ ਹੀ ਪਬਲਿਕ ਤੋਂ, ਕਈ ਵਾਰੀ ਹੁਣ ਲੋਕੀ ਕਮਿਊਨਿਟੀ ਵਾਲੇ ਪੁੱਛਦੇ ਕਿ ਆਪਾਂ ਕਿੱਦਾਂ ਸਪੋਰਟ ਕਰ ਸਕਦੇ ਨੇ। ਸੋ ਸਾਡੀ ਮੇਨ ਚੀਜ਼ ਹੈਗੀ ਸਪੋਰਟ, ਤਾਂ ਆਪਾਂ ਇੱਦਾਂ ਕੋਈ ਹੈ ਨਹੀਂ, ਵੈਬਸਾਈਟ 'ਤੇ ਕੋਈ ਡੋਨੇਟ ਬਟਨ ਵੀ ਨਹੀਂ ਹੈਗਾ, ਅਸੀਂ ਵੈਸੇ ਆਪਾਂ ਕੁਛ ਚਾਹੁੰਦੇ ਨਹੀਂ। ਸਾਡੀ ਮੇਨ ਚੀਜ਼ ਇਹੀ ਆ ਵੀਰ ਜੀ, ਜੇ ਕਿਸੇ ਦੇ ਕੋਲ ਕੁਛ ਵੀ ਹੋਵੇ ਜਾਂ ਕੋਈ ਤਸਵੀਰ ਹੋਵੇ ਜਾਂ ਕੋਈ ਕਿਤਾਬ ਹੋਵੇ, ਉਹ ਆਪ ਪ੍ਰਿਜ਼ਰਵ ਕਰਨ, ਕਿਉਂਕਿ ਮੇਰੇ ਜੈਸੇ ਜਿਹੜੇ ਇੱਥੇ ਜੰਮੇ ਪੱਲੇ ਆ ਉਹਨਾਂ ਨਾਲ ਸ਼ੇਅਰ ਕਰੋ। ਹੁਣ ਜੇ ਕੋਈ ਚਾਹੁੰਦਾ ਕਿ ਸਾਡੇ ਨਾਲ ਸ਼ੇਅਰ ਕਰਨੀ ਆ, ਸਾਡੇ ਵੈਬਸਾਈਟ 'ਤੇ ਵੀ ਲਿੰਕਸ ਹੈ ਕਿ ਆਪਾਂ ਵੀ, ਕਈ ਲੋਕਾਂ ਨੇ ਸਾਨੂੰ ਕਹਿ ਦਿਓ ਰੀਚ ਆਊਟ ਕੀਤਾ ਕਿ ਇਹ ਚੀਜ਼ਾਂ ਸਾਡੇ ਕੋਲ ਹੈਗੇ ਆ ਤਾਂ ਆਪਾਂ ਕੀ ਕਰ ਸਕਦੇ ਹਾਂ। ਸੋ ਜੇ ਉਹ ਸ਼ੇਅਰ ਕਰਨਾ ਚਾਹੁੰਦੇ, ਸਾਡਾ ਯੂਟਿਊਬ ਦਾ ਵੀ ਫੋਲੋਇੰਗ ਹੈ, ਇੰਸਟਾਗ੍ਰਾਮ 'ਤੇ ਵੀ, ਟਵਿੱਟਰ 'ਤੇ ਵੀ, ਤਾਂ ਜੇ ਐਨੀ ਟਾਈਮ ਕਿਸੇ ਨੇ ਸਾਡੇ ਨਾਲ ਕੁਛ ਸ਼ੇਅਰ ਕਰਨਾ, ਪ੍ਰਿਜ਼ਰਵ ਕਰਨਾ ਚਾਹੁੰਦੇ ਆ, ਉਹ ਐਨੀ ਟਾਈਮ ਵੈਬਸਾਈਟ 'ਤੇ ਜਾ ਕੇ ਸਾਡੇ ਇਨਕੁਆਇਰ ਮਾਰ ਸਕਦੇ, ਤਾਂ ਉੱਥੇ ਆਪਾਂ ਕੋਸ਼ਿਸ਼ ਪੂਰੀ ਕਰੋਂਗੇ ਕਿ ਨਾਟ ਓਨਲੀ ਕਿ ਜੋ ਉਹਨਾਂ ਦੇ ਪੋਜੈਸ਼ਨ ਦੇ ਵਿੱਚ ਉਹ ਦਿਖਾਓਗੇ ਸਾਰੇ ਲੋਕਾਂ ਨੂੰ, ਪਰ ਉਹਦੀ ਕਹਾਣੀ ਵੀ ਆਪਾਂ ਸੁਣਾਉਣਾ ਚਾਹੁੰਦੇ। ਤੁਹਾਨੂੰ ਇਹ ਆਈਡੀਆ ਕਿਵੇਂ ਆਇਆ ਜੈਸੀ ਜੀ, ਇਧਰਲੇ ਪਾਸੇ ਤੁਹਾਡੀ ਲਿਵ ਕਿਵੇਂ ਲੱਗੀ? ਵੀਰ ਜੀ ਇਸ ਪਾਸੇ ਤਾਂ ਲੱਗੀ ਕਿਉਂਕਿ ਜਿਹੜੀ ਵਣਜਾਰਾ ਨੋਮੈਡ ਕਲੈਕਸ਼ਨ ਦੇ ਨਾਲ ਇਹੀ ਆ ਕਿ ਮੈਨੂੰ ਮੇਰੇ ਆਪ ਦੀ ਹਿਸਟਰੀ ਬਾਰੇ ਬਹੁਤਾ ਪਤਾ ਨਹੀਂ ਸੀਗਾ। ਹੁਣ ਜੇ ਆਪਾਂ ਜਿੱਦਾਂ ਮੈਂ ਪਹਿਲਾਂ ਕਿਹਾ ਸੀ, ਰਾਜ ਭਾਈ ਨੇ ਕਿਹਾ ਸੀ ਕਿ ਆਪਾਂ ਸਿੱਖ ਜਵਾਕ ਹਾਂ, ਤਾਂ ਮੈਨੂੰ ਜੇ ਸਿੱਖ ਸਿਵਲਾਈਜੇਸ਼ਨ ਬਾਰੇ ਕੁਛ ਪਤਾ ਨਹੀਂ ਸੀ। ਹੁਣ ਜੇ ਤੁਸੀਂ ਮੈਨੂੰ ਵਰਲਡ ਵਾਰ ਟੂ ਦੀ ਜਰਮਨ ਦੀ ਗੱਲ ਕੀਤੀ ਜਾਂ ਇੰਡੀਜਨਸ ਜੋ ਕੈਨੇਡਾ ਦੇ ਵਿੱਚ ਹੁੰਦਾ ਉਹਦੀ ਗੱਲ ਕੀਤੀ, ਉਹਦੇ ਬਾਰੇ ਮੈਂ ਪੂਰਾ ਸੁਣਾ ਸਕਦਾ। ਪਰ ਜੇ ਤੁਸੀਂ ਮੈਨੂੰ ਪੁੱਛੋ ਕਿ ਸਿੱਖ ਸਿਵਲਾਈਜੇਸ਼ਨ ਦਾ ਮਤਲਬ ਕੀ ਆ, ਕਦੋਂ ਸ਼ੁਰੂ ਹੋਇਆ, ਮੈਨੂੰ ਇਹਦੇ ਬਾਰੇ ਕੁਛ ਪਤਾ ਸੀ ਕਿਉਂਕਿ ਸਾਨੂੰ ਇਹ ਸਕੂਲ ਦੇ ਵਿੱਚ ਪੜ੍ਹਾਉਂਦੇ ਨਹੀਂ ਸੀ। ਸੋ ਇੰਟਰਸਟ ਤਾਂ ਪੂਰਾ ਪੈਸ਼ਨ ਥਾਂ ਨਹੀਂ ਆਇਆ, ਤੇ ਨਾਲੇ ਹਿਊਮਨ ਰਾਈਟਸ ਦੇ ਤੌਰ ਤੇ ਮੈਂ ਚਾਹੁੰਦਾ ਕਿ ਜਿਹੜੀ ਇਹ ਜਨਰੇਸ਼ਨ ਤਾਂ ਗਾਂ ਦੀ ਜਨਰੇਸ਼ਨ, ਮੇਰੀ ਬੇਟੀ ਦੀ ਜਨਰੇਸ਼ਨ, ਮੈਂ ਚਾਹੁੰਦਾ ਕਿ ਸਾਰਿਆਂ ਨੂੰ ਪਤਾ ਹੋਵੇ ਕਿ ਆਪਾਂ ਕਿੱਥੋਂ ਆਏ। ਸੋ ਹੁਣ ਸਨੀ ਜੀ ਸਾਨੂੰ ਇਹ ਦੱਸੋ, ਤੁਹਾਡੀ ਆਰਮੀ ਦੀ ਬੈਕਗਰਾਉਂਡ ਹੈ, ਕਿੱਥੇ ਆਰਮੀ ਤੇ ਕਿੱਥੇ ਇਹ ਦਸਤਾਵੇਜ਼ ਸਾਹਮਣੇ, ਇਹ ਫਿਰ ਕਿਵੇਂ ਤਾਲਮੇਲ ਹੋਇਆ? ਦੇਖੋ ਜੀ, ਆਰਮੀ ਦੀ ਤਾਂ ਗੱਲ ਇੱਕ ਹੈਗੀ ਆ, ਤੇ ਜਿਹੜੀ ਆਪਣੀ ਆਰਮੀ ਦੀ ਇੱਕ ਕਨੈਕਸ਼ਨ ਜ਼ਰੂਰ ਹੁੰਦਾ ਜੀ, ਜਿਹੜਾ ਕਿ ਦਸਤਾਵੇਜ਼ਾਂ ਦੇ ਨਾਲ, ਉਹ ਹੈਗਾ ਵੀ ਆਪਣੀ ਸਿੱਖ ਮਿਲਟਰੀ ਹਿਸਟਰੀ ਦੀ ਜਿਹੜੀ ਹੈਗੀ ਆ ਜਾਣਕਾਰੀ, ਉਹ ਸ਼ੁਰੂ ਕਾਫੀ ਪਹਿਲਾਂ ਤੋਂ ਆ ਗਈ ਸੀਗੀ, ਤੇ ਉਹਦੇ ਬਾਰੇ ਪਤਾ ਲੱਗਦਾ ਰਿਹਾ। ਕੁਛ ਕਿਤਾਬਾਂ ਸੀਗੀਆਂ, ਕੁਛ ਜਦੋਂ ਰਾਜ ਭਾਜੀ ਤੇ ਜੱਸੀ ਹੁਣਾਂ ਨਾਲ ਆਪਾਂ ਮਿਲੇ, ਤੇ ਆਪਣੀ ਕਾਮਨ ਇੰਟਰਸਟ ਇਹ ਸੀਗਾ ਵੀ ਆਪਣੀ ਸਿੱਖ ਹਿਸਟਰੀ ਨੂੰ ਇਕੱਠਾ ਕੀਤਾ ਜਾਵੇ। ਹੁਣ ਆਪਾਂ ਸਾਰੇ ਜਾਣਦੇ ਹਾਂ ਇਸ ਗੱਲ ਨੂੰ ਵੀ ਜਿਹੜੀ ਸਿੱਖ ਹਿਸਟਰੀ ਆ ਉਹ ਕਾਫੀ ਤਰ ਤੱਕ ਉਹ ਜਿਹੜੀ ਹੈਗੀ ਆ ਉਹ ਮਿਲਟਰੀ ਹਿਸਟਰੀ ਨਾਲ ਬਹੁਤ ਜੁੜਦੀ ਆ। ਉਹਦੇ ਵਿੱਚ ਆਪਣੀ ਮਿਲਟਰੀ ਦੀ ਜਿਹੜੀ ਹੈਗੀ ਆ ਅਹਿਮੀਅਤ, ਆਪਾਂ ਕਿੱਦਾਂ ਖਾਲਸਾ ਫੌਜ ਕਿੱਦਾਂ ਲੜੇ, ਅੰਗਰੇਜ਼ਾਂ ਦੇ ਨਾਲ ਕਿੱਦਾਂ ਲੜੇ, ਉਹਦੇ ਬਾਅਦ ਵੀ ਮਾਤਾ ਸਿੱਖ ਅੱਜ ਤੱਕ ਵੀ ਇਹ ਬਹੁਤ ਵੱਡੀ ਗੱਲ ਉਹਨਾਂ ਦੀ ਜਿਹੜੀ ਹੈਗੀ ਇਹ ਸਟੈਂਡ ਆਊਟ ਕਰਦੇ ਨੇ। ਸੋ ਜਿਹੜਾ ਸਮਾਨ ਜੇ ਮੇਰਾ ਇੰਟਰਸਟ ਸਾਡਾ ਸਾਨੂੰ ਜੋੜਨ ਵਾਲਾ ਜਿਹੜਾ ਇੰਟਰਸਟ ਆ ਤਿੰਨਾਂ ਨੂੰ, ਉਹ ਹੈਗਾ ਆ ਹਿਸਟਰੀ, ਸਿੱਖ ਹਿਸਟਰੀ, ਵੀ ਅਸੀਂ ਆਪਣੀ ਸਿੱਖਾਂ ਦੀ ਜਿਹੜੀ ਕਹਾਣੀ ਆ ਉਹ ਆਪ ਅਸੀਂ ਦੱਸ ਰਹੇ ਹਾਂ ਸਾਰਿਆਂ ਨੂੰ, ਤੇ ਅਸੀਂ ਇਹ ਵੀ ਦੇਖ ਰਹੇ ਹਾਂ ਵੀ ਲੋਕ ਸਾਨੂੰ ਜਿੱਦਾਂ ਜਿਹੜੀਆਂ ਸਾਡੇ ਕੋਲ ਕਿਤਾਬਾਂ ਆ ਉਹ ਕਈ ਗੋਰਿਆਂ ਨੇ ਵੀ ਲਿਖੀਆਂ ਕਿਤਾਬਾਂ ਆ, ਕਈ ਹੋਰਾਂ ਨੇ ਵੀ ਲਿਖੀਆਂ, ਵੀ ਉਹ ਸਾਨੂੰ ਕਿਸ ਤਰ੍ਹਾਂ ਨਾਲ ਦੇਖਦੇ ਸੀਗੇ ਤੇ ਕਿਸ ਤਰ੍ਹਾਂ ਦੀ ਸਾਡੀ ਸਟੈਂਡਿੰਗ ਸੀ ਹੈਗੀ ਆ ਹਿਸਟਰੀ ਦੇ ਵਿੱਚ। ਸੋ ਉਹ ਜਦੋਂ ਆਪਾਂ ਉਹਨੂੰ ਪੜ੍ਹਦੇ ਹਾਂ, ਉਹਨੂੰ ਦੇਖਦੇ ਹਾਂ, ਉਹਦੇ ਨਾਲ ਇਟ ਇਜ਼ ਅ ਵੈਰੀ ਪ੍ਰਾਊਡ ਮੂਮੈਂਟ, ਫੀਲਸ ਵੈਰੀ ਪ੍ਰਾਊਡ ਕਿ ਆਪਣੇ ਕੋਲ ਵੀ ਅਸੀਂ ਇੱਕ ਬਹੁਤ ਹੀ ਮਾਰਸ਼ਲ ਕੌਮ ਹੈਗੇ ਹਾਂ।
ਸਨੀ ਜੀ, ਤੁਸੀਂ ਮਿਲਟਰੀ ਚ ਰਹੇ ਹੋ ਤੇ ਇਹ ਤੁਸੀਂ ਦਸਤਾਵੇਜ਼ ਸਾਂਭਣ ਦੇ ਲਈ ਯਤਨਸ਼ੀਲ ਹੋ, ਕੀ ਕੀ ਚੈਲੇਂਜਸ ਆ ਰਹੇ ਨੇ ਤੁਹਾਨੂੰ ਇਸ ਸਫ਼ਰ ਦੇ ਦੌਰਾਨ ਜੋ ਦਸਤਾਵੇਜ਼ ਸਾਂਭਣ ਦੇ ਲਈ ਤੁਸੀਂ ਤੈਅ ਹੁਣ ਤੱਕ ਕੀਤਾ ਹੈ ਤੇ ਭਵਿੱਖ ਦੇ ਵਿੱਚ? ਜਿਹੜੇ ਤਾਈਂ ਜੇ ਆਪਾਂ ਗੱਲ ਕਰੀਏ ਵੀ ਆਪਾਂ ਕਿੱਥੋਂ ਇਕੱਠੇ ਕਰ ਰਹੇ ਹਾਂ, ਅਸੀਂ ਵਰਲਡ ਦੇ ਹਰ ਕੋਨੇ ਤੋਂ ਜਿਹੜੇ ਸਿੱਖ ਦਸਤਾਵੇਜ਼ ਆ ਹਿਸਟਰੀ ਦੇ ਉਹ ਅਸੀਂ ਇਕੱਠੇ ਕੀਤੇ ਆ, ਭਾਵੇਂ ਉਹ ਨਿਊਜ਼ੀਲੈਂਡ ਹੋਵੇ, ਆਸਟ੍ਰੇਲੀਆ ਹੋਵੇ, ਅਤੇ ਭਾਵੇਂ ਏਸ਼ੀਆ ਹੋਵੇ, ਬ੍ਰਿਟਨ ਹੋਵੇ, ਯੂਰੋਪ, ਸਾਰੇ ਪਾਸਿਓਂ ਆਏ ਆ। ਜਿਹੜੇ ਚੈਲੇਂਜਿਸ ਦੀ ਜੇ ਚੈਲੇਂਜਿਸ ਦੀ ਤੁਸੀਂ ਗੱਲ ਕਰਦੇ ਆ, ਚੈਲੇਂਜਿਸ ਹਰ ਜਗ੍ਹਾ ਹੀ ਹੁੰਦੇ ਆ ਜੀ, ਵੀ ਕਿਸ ਤਰ੍ਹਾਂ ਨਾਲ ਸਮਾਨ ਇਕੱਠਾ ਕਰਨਾ, ਉਹਨੂੰ ਅਥੈਂਟੀਕੇਟ ਕਰਨਾ, ਉਹਨੂੰ ਐਕਚੁਲੀ ਇਕੱਠਾ ਵੀ ਜਿਸ ਤਰ੍ਹਾਂ ਨਾਲ ਲੈਣਾ, ਇਹ ਚੈਲੇਂਜਿਸ ਕਈ ਤਰ੍ਹਾਂ ਦੇ ਆ। ਵੀ ਜਿਸ ਤਰ੍ਹਾਂ ਨਾਲ ਅਸੀਂ ਆਕਸ਼ਨ ਹਾਊਸ ਦੇ ਥਰੂ ਜਦੋਂ ਸਮਾਨ ਲੈਂਦੇ ਹਾਂ ਉਹਦੇ ਵਿੱਚ ਕੋਈ ਈਜ਼ੀ ਨਹੀਂ ਹੈਗਾ ਲੈਣਾ, ਕਿਉਂਕਿ ਉਹਦੇ ਵਿੱਚ ਬਿਡਰਸ ਹੁੰਦੇ ਆ, ਅਤੇ ਸਾਨੂੰ ਵੀ ਉਹ ਜਦੋਂ ਲੈਣਾ ਆਕਸ਼ਨ ਹਾਊਸ ਦੇ ਥਰੂ, ਵੀ ਹੈਵ ਟੂ ਬੀ ਸਾਨੂੰ ਸਟੱਡੀ ਕਰਨਾ ਪੈਂਦਾ ਵੀ ਇਸ ਦਸਤਾਵੇਜ਼ ਦੀ ਇੰਪੋਰਟੈਂਸ ਕਿੰਨੀ ਹੈਗੀ ਆ, ਵੀ ਵੀ ਇਟ ਗੋਜ਼ ਇਨ ਟੂ ਦਾ ਰਾਈਟ ਹੈਂਡਸ, ਵੀ ਅਸੀਂ ਉਹਨੂੰ ਇਕੱਠਾ ਕਰੀਏ। ਉਹਦੇ ਬਾਅਦ ਦੂਸਰੀ ਗੱਲ ਹੈਗੀ ਉਹਨੂੰ ਉਹਨਾਂ ਨੂੰ ਅਥੈਂਟੀਕੇਟ ਕਰਨਾ, ਉਹਨਾਂ ਨੂੰ ਮੇਕ ਸ਼ੋਰ ਕਰਨਾ ਕਿ ਇਟ ਇਜ਼ ਕਮਿੰਗ ਫਰੋਮ ਦਾ ਰਾਈਟ ਚੈਨਲ, ਉਹ ਵੀ ਇੱਕ ਬਹੁਤ ਵੱਡੀ ਗੱਲ ਹੈਗੀ ਹੈ। ਮੈਂ ਉਸੇ ਗੱਲ ਤੇ ਆ ਰਿਹਾ ਜੀ ਜੀ, ਜਿਸ ਜਿਹੜਾ ਸਨੀ ਜੀ ਤੁਸੀਂ ਗੱਲ ਕੀਤੀ ਹੈ, ਦੇਖੋ ਮੰਨ ਲਓ ਤੁਹਾਨੂੰ ਕੋਈ ਡਾਕੂਮੈਂਟ ਮਿਲ ਗਿਆ, ਪੁਰਾਣਾ ਦਸਤਾਵੇਜ਼ ਹੈ, ਕੋਈ ਕਹਿੰਦਾ ਯੈਸ ਜੀ ਇਹ 150 ਸਾਲ ਪੁਰਾਣਾ ਹੈ, ਫਿਰ ਹੁਣ ਉਸ ਦੇ ਬਾਰੇ ਹੋ ਸਕਦਾ ਤੁਹਾਨੂੰ ਅਜੇ ਜਾਣਕਾਰੀ ਨਾ ਹੋਵੇ, ਉਸ ਦਾ ਇੱਕ ਤਾਂ ਅਥੈਂਟਿਸਿਟੀ ਨੂੰ ਪਰਖਣਾ, ਉਹ ਕਿਵੇਂ ਜੱਜ ਕਰਦੇ ਹੋ ਕਿ ਕਿੰਨਾ ਕੁ ਇਹ ਜਿਹੜਾ ਦਸਤਾਵੇਜ਼ ਤੁਹਾਨੂੰ ਕਿਸ ਨੇ ਰੈਫਰ ਕੀਤਾ ਜਾਂ ਦੱਸਿਆ ਹੈਗਾ, ਕਿੰਨਾ ਕੁ ਉਸ ਦੀ ਅਥੈਂਟਿਸਿਟੀ ਹੈਗੀ ਹੈ? ਅਤੇ ਫਿਰ ਉਸ ਦੇ ਬਾਰੇ ਜਿਹੜੀ ਸਟੱਡੀ ਦੀ ਬੈਕਗਰਾਊਂਡ ਦੇ ਲਈ ਬਹੁਤ ਵੱਡਾ ਅਦਾਰਾ ਚਾਹੀਦਾ, ਦਾਇਰਾ ਚਾਹੀਦਾ, ਉਹ ਫਿਰ ਕਿਵੇਂ ਤੁਸੀਂ ਓਵਰਕਮ ਕਰਦੇ ਹੋ ਇਸ ਨੂੰ? ਦੇਖੋ ਜੀ, ਜਿਹੜੇ ਤਾਂ ਆਕਸ਼ਨ ਹਾਊਸਿਸ ਦੇ ਥਰੂ ਸਮਾਨ ਜਿਹੜਾ ਇਕੱਠਾ ਹੁੰਦਾ ਹੈ ਉਹ ਤਾਂ ਅਥੈਂਟੀਕੇਟਡ ਹੁੰਦਾ, ਉਹ ਲੋਕ ਆਪਣੇ ਅਥੈਂਟੀਕੇਸ਼ਨ ਦੇ ਨਾਲ ਹੀ ਦਿੰਦੇ ਹੈਗੇ ਆ, ਕਿਉਂਕਿ ਉਹਨਾਂ ਦੇ ਆਪਣੇ ਕਿਊਰੇਟਰਸ ਹੁੰਦੇ, ਆਪਣੇ ਅਥੈਂਟੀਕੇਟਰਸ ਹੁੰਦੇ ਹੈਗੇ ਆ। ਅਤੇ ਇਹਦੇ ਵਿੱਚ ਜੱਸੀ ਭਾਅ ਜੀ ਵੀ ਬਹੁਤ ਵੱਡਾ ਰੋਲ ਪਲੇ ਕਰਦੇ ਹੈਗੇ ਆ ਜਦੋਂ ਅਸੀਂ ਅਥੈਂਟੀਕੇਟ ਕਰਨਾ ਹੋਵੇ, ਕਿਉਂਕਿ ਉਹਨਾਂ ਦੀ ਉਹ ਉਹਨਾਂ ਦੀ ਲੀਗਲ ਬੈਕਗਰਾਊਂਡ ਹੋਣ ਕਰਕੇ ਐਕੁਜੀਸ਼ਨਸ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਸਾਡੇ ਲਈ। ਅਤੇ ਐਜ਼ ਫਾਰ ਐਜ਼ ਉੱਦਾਂ ਸਾਡੀ ਉੱਦਾਂ ਵੀ ਸੋਰਸਿਸ ਹੋਰ ਹੈਗੇ ਜਿਹੜੇ ਅਥੈਂਟੀਕੇਟ ਕਰ ਸਕਦੇ ਆ, ਪਰ ਮੇਨਲੀ ਜਿਹੜਾ ਇਹ ਕੰਮ ਹੈਗਾ ਜੱਸੀ ਭਾਅ ਜੀ ਕਰਦੇ ਆ ਮੋਸਟਲੀ। ਸੋ ਜੋ ਲੀਗਲ ਕੰਮ ਹੈ ਉਹ ਜੱਸੀ ਭਾਅ ਜੀ ਕਰਦੇ ਆ। ਜੇ ਅੰਦਾਜ਼ਨ ਪੁੱਛਿਆ ਜਾਵੇ ਤੁਹਾਤੋਂ ਇਸ ਵੇਲੇ ਸਨੀ ਜੀ, ਕਿ ਹਿਸਟਰੀ ਦੇ ਨਾਲ ਸੰਬੰਧਿਤ ਕਿੰਨੀ ਕੁ ਕੁਲੈਕਸ਼ਨ ਹੈ ਤੁਹਾਡੇ ਕੋਲ, ਕੀ ਕਹੋਗੇ ਇਸ ਵੇਲੇ? ਇਸ ਵੇਲੇ ਜੀ ਜੇ ਆਪਾਂ ਨੰਬਰ ਪਾਇਆ ਜਾਵੇ ਹੰਬਲੀ ਸਪੀਕਿੰਗ, ਵੀ ਆਪਣੇ ਕੋਲ ਇਸ ਵੇਲੇ ਜਿਹੜੀਆਂ ਕਿ ਬੁੱਕਸ ਦੀ ਗਿਣਤੀ ਜਿਹੜੀ ਹੈ ਉਹਦਾ ਵੈਬਸਾਈਟ 'ਤੇ ਤਾਂ ਥੋੜ੍ਹੀ ਪਾਈ ਹੋਈ ਹੈ, ਪਰ ਉਹ ਈਜ਼ੀਲੀ ਅਬਾਊਟ 1200 ਬੁੱਕਸ ਹੈਗੀਆਂ ਹੈ ਜੀ। ਠੀਕ ਹੈ ਜੀ। ਅਤੇ ਉਹਦੇ ਬਾਅਦ ਕਾਫੀ ਗੱਲ ਹੋਈ ਸੀ ਪਹਿਲਾਂ ਪਰਾਜ ਭਾਅ ਜੀ ਨੇ ਵੀ ਮੈਡਲਸ ਦੀ ਗੱਲ ਕੀਤੀ, ਤੁਸੀਂ ਵੀ ਕਿਹਾ ਸੀ ਸੋਰਡ ਮੈਡਲਸ ਐਂਡ ਐਵਰੀਥਿੰਗ, ਅਤੇ ਉਹਦੇ ਵਿੱਚ ਸਾਡੇ ਕੋਲ ਤਕਰੀਬਨ ਕਲੋਜ਼ ਟੂ 70-80 ਵੈਰੀ ਰੇਅਰ ਬ੍ਰਿਟਿਸ਼ ਟਾਈਮ ਐਂਡ ਅਦਰ ਟਾਈਮ ਮੈਡਲਸ ਹੈਗੇ ਆ, ਜਿਹੜੇ ਕਿ ਸਮ ਆਫ ਦੀਜ਼ ਮੈਡਲਸ ਜਿਹੜੇ ਆ ਉਹ ਐਕਚੁਲੀ ਬਹੁਤ ਹੀ ਆਪਣੇ ਵੀਰਾਂ ਨੇ, ਸਿੱਖ ਵੀਰਾਂ ਨੇ ਨੂੰ ਇਹ ਅਵਾਰਡ ਮਿਲੇ ਸੀਗੇ ਬਹੁਤ ਵੱਡੀਆਂ ਵੱਡੀਆਂ ਬਰੇਵਰੀਜ਼ ਵਾਸਤੇ। ਸੋ ਇਹ ਉਹ ਮੈਡਲ ਨੇ, ਅਤੇ ਕੁਛ ਇਹੋ ਜਿਹੀਆਂ ਸੋਰਡਸ ਨੇ ਸਾਡੇ ਕੋਲ, ਦਾ ਆਈ ਵੁੱਡ ਸੇ ਅਬਾਊਟ 10 ਸੋਰਡਸ ਜਿਹੜੀਆਂ ਅਗੇਨ ਅਕਵਾਇਰ ਹੋਈਆਂ, ਜਿਹੜੀਆਂ ਕਿ ਉਹਨਾਂ ਦੀ ਹਿਸਟੋਰਿਕ ਜਿਹੜੀ ਸਿਗਨੀਫਿਕੈਂਸ ਆ ਉਹ ਬਹੁਤ ਹੀ ਵੱਡੀ ਆ। ਟਿਊਨਿਕ ਬਟਨਸ ਨੇ ਜਿਹੜੀਆਂ ਡਿਫਰੈਂਟ ਰੈਜੀਮੈਂਟਸ ਦੇ ਨੇ, ਬ੍ਰਿਟਿਸ਼ ਟਾਈਮ ਦੀਆਂ ਜਿਹੜੀਆਂ ਰੈਜੀਮੈਂਟਸ, ਦੀ ਸਿਗਨੀਫਿਕੈਂਸ ਆ ਉਹ ਬਹੁਤ ਹੀ ਵੱਡੀ ਆ। ਟਿਊਨਿਕ ਬਟਨਸ ਨੇ ਜਿਹੜੀਆਂ ਡਿਫਰੈਂਟ ਰੈਜੀਮੈਂਟਸ ਦੇ ਨੇ, ਬ੍ਰਿਟਿਸ਼ ਟਾਈਮ ਦੀਆਂ ਜਿਹੜੀਆਂ ਰੈਜੀਮੈਂਟਸ ਸੀਗੀਆਂ ਉਹਨਾਂ ਦੇ ਓਵਰ 100 ਬਟਨਸ ਨੇ। ਸੋ ਇਸ ਤਰ੍ਹਾਂ ਨਾਲ ਕਾਫੀ ਕੁਛ ਚੀਜ਼ਾਂ ਨੇ ਜਿਹੜੀਆਂ ਸਾਡੇ ਕੋਲ ਹੈਗੀਆਂ। ਪੰਡਾਲ ਸਾਹਿਬ, ਆਪਾਂ ਪੁਸਤਕਾਂ ਦੀ ਗੱਲ ਕਰੀਏ, ਪੁਸਤਕ ਦੀ ਉਮਰ 400 ਸਾਲ, 500 ਸਾਲ ਜਾਂ ਕੁਛ ਦੀ ਘੱਟ ਹੁੰਦੀ ਹੈ, ਜਦੋਂ ਫਿਰ ਇਹ ਉਮਰ ਲੰਘ ਜਾਂਦੀ ਹੈ ਫਿਰ ਉਹ ਕਿਸ ਤਰ੍ਹਾਂ ਤੁਸੀਂ ਖਾਸ ਕਰਕੇ ਜਿਹੜੀਆਂ ਧਾਰਮਿਕ ਪੁਸਤਕਾਂ ਨੇ ਜਾਂ ਧਾਰਮਿਕ ਗ੍ਰੰਥ ਨੇ ਉਹਨਾਂ ਦੀ ਸਾਂਭ ਸੰਭਾਲ ਕਿਵੇਂ ਕਰਦੇ ਹੋ, ਅਤੇ ਫਿਰ ਜੇ ਨਸ਼ਟ ਕਰਨ ਦੀ ਲੋੜ ਪੈਂਦੀ ਹੈ ਤਾਂ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਫਿਰ ਉਹ ਉਹਨਾਂ ਨਾਲ ਕਿਵੇਂ ਨਜਿੱਠਦੇ ਹੋ?
मेरे ख्याल नाल पुस्तकां दी उम्र कदे नहीं पूरी होनी चाहिए, शब्द दी उम्र कदे नहीं पूरी होनी चाहिए। जे तुसी इंटरनेट ते वैसे सर्च करो ना ते थोनू तकरीबन 1400 सदी तो पहला दिया भी किताबां मिल जाणगियां जिहड़ियां अपने नाल संबंधित नहीं हैगियां। सो जे ओ लोग सांभ सकदे ने अपनियां पुस्तकां तां मैं काफी दावे नाल कह सकदा भी आपां भी सांभ सकदे आ। पर ओदी ओदी संभाल तां हुंदी है, रीवाइंड नहीं कीती जावे, उहनां दी उस तरह फिर रिपेयर कीती जावे, फिर ओ जिहड़ा कागज़ है फिर उस नूं प्रिजर्व किवें रखदे हो तुसीं? अपने कोल इत्थे वैनकूवर डाउनटाउन च एक किते वजो थर्ड जनरेशन बाइंडर ने, उस जिहड़ी किताब या दस्तावेज असीं रीबाइंड कराणी हुंदी है उहनां कोल लै जांदे आ, और उहनां दा काम बहुत कमाल है। ਤੁਸੀਂ ਦੇਖ ਕੇ ਉਹ ਮਤਲਬ ਨਾ ਉਹਨੂੰ ਨਵੀਂ ਨਹੀਂ ਬਣਾਉਂਦੇ ਪਰ ਉਹਨੂੰ ਉਸ ਸਮੇਂ ਦੀ ਹੋਈ ਉਹੀ ਕਾਇਮ ਹੀ ਰੱਖਦੇ ਨੇ ਉਹਦੀ। ਸੋ ਜੇ ਆਪਾਂ ਕਹੀਏ ਵੀ ਕੋਈ ਮੈਨੂੰ ਥੋੜ੍ਹਾ ਜਿਹਾ ਸੋਚ ਕੇ ਕਹਿਣਾ ਪੈਣੀ ਇਹ ਗੱਲ ਕਿ ਜੇ ਕੋਈ ਕੋਈ ਅੰਗ ਫਟ ਜਾਂਦਾ ਜਾਂ ਪੰਨਾ ਫਟ ਜਾਂਦਾ ਉਹ ਉਹ अगेन मेनु सोचना पै रहा थोड़ा जा जी, क्योंकि बड़ा है हाँ जी बहुत है हाँ जी मेहनत वाली गल है कि ओदा संस्कार ना करो, ओनू साम के रखो। जिदा आपां अपने जिहड़े बजुर्ग साढ़े 50 साल दे यंग हुंदे ना, हले आपां यंग ही मानदे ना 50 साल दे नू, 50 is new 60 is new 50 है ना। सो जे अपने को 60-70 साल दे घरे कोई भी ਤੁਸੀਂ ਮੇਰਾ ਇਸ਼ਾਰਾ ਸਮਝਣੀ ਕੋਈ ਵਡਮੁੱਲੀ ਚੀਜ਼ ਪਈ ਹੋਈ ਆ ਉਹ ਬਹੁਤ ਬੇਨਤੀ ਆ ਵੀ ਉਹਨੂੰ ਸਾਂਭਣ ਦੀ ਕੋਸ਼ਿਸ਼ ਕਰੋ। ਜਿੱਦਾਂ ਅਸੀਂ ਬਜ਼ੁਰਗਾਂ ਨੂੰ ਘਰੋਂ ਨਹੀਂ ਕੱਢਦੇ ਇੱਦਾਂ ਹੀ ਉਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਬਾਹਰ ਨਾ ਕੱਢੋ, ਉਹ ਜਿੱਦਾਂ ਵੀ ਸਾਂਭ ਹੁੰਦੀਆਂ ਨੇ ਉਹਨਾਂ ਨੂੰ ਸਾਂਭੋ, ਔਰ ਉਹਨਾਂ ਦੀ ਐਕਸਪਾਇਰੀ ਡੇਟ ਨਾ ਪਾਓ ਇਹਨਾਂ ਇਹਨਾਂ ਚੀਜ਼ਾਂ ਦੀ ਨਾ, ਕਿਉਂਕਿ ਜਦੋਂ ਅਸੀਂ ਦੂਜੀਆਂ ਕੌਮਾਂ ਨੂੰ ਦੇਖਦੇ ਹਾਂ ਉਹ ਇਹਨਾਂ ਚੀਜ਼ਾਂ ਦੀ ਕਦੀ ਐਕਸਪਾਇਰੀ ਡੇਟ ਨਹੀਂ ਪਾਉਂਦੇ ਹੈਗੇ। ਸੋ ਬੇਨਤੀ ਹੈ, ਰਿਕੁਐਸਟ ਆ, ਕੋਈ ਮੈਂ ਮੇਰਾ ਵੈਸੇ ਆਪਣੇ ਜ਼ਾਤੀ ਤੌਰ ਤੇ ਕੋਈ ਕਲੇਮ ਨਹੀਂ ਹੈਗਾ ਵੀ ਆਈ ਐਮ ਇੰਟੈਲੈਕਚੁਅਲ ਜਾਂ ਮੈਂ ਕਲੈਕਟਰ, ਕੋਈ ਕਲੇਮ ਨਹੀਂ ਹੈਗਾ ਮੇਰਾ, ਪਰ ਇਹ ਬੇਨਤੀ ਹੈ ਕਿ ਇਹ ਜੀ ਹੁਣ ਹੁਣ ਇੱਕ ਗੱਲ ਜੀ ਰਾਜ ਜੀ ਇੱਕ ਗੱਲ ਕਲੀਅਰ ਕਰ ਦਿਓ, ਇੱਕ ਤਾਂ ਹੋ ਗਈ ਤੁਹਾਡੀ ਵੈਬਸਾਈਟ ਜਿਸ ਤਰ੍ਹਾਂ ਜਿੱਥੇ ਇਹ ਕੁਲੈਕਸ਼ਨ ਹੈ, ਕੁਛ ਵੈਸੇ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਤਲਵਾਰਾਂ ਨੇ ਕੁਛ ਹੋਰ ਦਸਤਾਵੇਜ਼ ਨੇ, ਉਸ ਦੇ ਲਈ ਫਿਰ ਕਿਸ ਤਰ੍ਹਾਂ ਉਹਨਾਂ ਦੀ ਸਾਂਭ ਸੰਭਾਲ ਕੀਤੀ ਹੈ, ਕੋਈ ਲਾਇਬ੍ਰੇਰੀ ਹੈ, ਕਿੱਥੇ ਇਹ ਸੰਭਾਲ ਕੇ ਰੱਖਿਆ ਹੋਇਆ ਸਾਰਾ ਕੁਛ? ਹਲੇ ਇੱਕ ਸਿਕਿਓਰ ਲੋਕੇਸ਼ਨ 'ਤੇ ਅਸੀਂ ਸਾਰਾ ਕੁਛ ਸਾਂਭ ਕੇ ਰੱਖਿਆ ਹੋਇਆ, ਪਰ ਜਿਹੜਾ ਸਾਡਾ ਖਿਆਲ ਹੈ ਜਾਂ ਸੁਪਨਾ ਹੈ ਉਹ ਵਾਹਿਗੁਰੂ ਦੀ ਮਿਹਰ ਹੋਏਗੀ, ਉਹ ਪੂਰਾ ਯਕੀਨ ਹੈ ਕਿ ਇੱਕ ਦਿਨ ਆਪਣੇ ਇੱਧਰ ਵੈਸਟ ਕੋਸਟ 'ਤੇ ਇੱਕ ਮਿਊਜ਼ੀਅਮ ਬਣਾਵਾਂਗੇ ਜਿਹੜਾ ਫ੍ਰੀ ਆਫ ਕੋਸਟ ਸਾਰੇ ਆ ਕੇ ਦੇਖ ਸਕਣ ਉਹਨੂੰ। ਇਹ ਅਸੀਂ ਕੋਈ ਹੋਮੇ ਨਾਲ ਨਹੀਂ ਕਹਿ ਰਹੇ, ਇਹ ਸਿਰਫ ਇੱਕ ਇਹ ਇੱਕ ਸ਼ੋਕੇਸ ਬਣਨਾ ਚਾਹੀਦਾ ਕਿ ਵੱਖਰੀ, ਜੇ ਆਪਾਂ ਇਹ ਚੀਜ਼ ਇੱਥੇ ਸਾਂਭ ਕੇ ਰੱਖ ਸਕਦੇ ਹਾਂ ਤਾਂ ਜਿੱਥੋਂ ਆਪਾਂ ਆਏ ਹਾਂ ਉੱਥੇ ਤੁਹਾਨੂੰ ਪਤਾ ਹੋਣਾ ਵੀ ਹੁਣ ਕਾਫੀ ਸਾਡੇ ਜਿਹੜੇ ਫਿਰ ਮੈਨੂੰ ਸੋਚ ਕੇ ਕਹਿਣਾ ਪੈ ਰਿਹਾ ਵੀ ਜਿਹੜੇ ਸਾਡੇ ਬਹੁਤ ਸਾਡੇ ਗ੍ਰੰਥ ਨੇ ਉਹ ਮਿਸਿੰਗ ਨੇ ਇਸ ਟਾਈਮ, ਔਰ ਉਹ ਕਾਫੀ ਚਰਚਾ ਦਾ ਵਿਸ਼ਾ ਹੈ। ਜੇ ਅਸੀਂ ਇੱਥੇ ਬੈਠੇ ਕੁਛ ਚੀਜ਼ਾਂ ਇੱਕ ਛੋਟੀ ਜਿਹੀ ਕੋਸ਼ਿਸ਼ ਨਾਲ ਸਾਂਭ ਸਕਦੇ ਹਾਂ, ਸੋ ਹਰ ਥਾਂ 'ਤੇ ਸਾਂਭ ਹੋਣੀ ਚਾਹੀਦੀ ਹੈ ਚੀਜ਼ ਨਾ। ਕੋਸ਼ਿਸ਼ ਹੈ, ਇਹ ਸੁਨੇਹਾ ਹੈ ਇਹ ਇੱਕ, ਵੀ ਤੁਹਾਡੇ ਕੋਲ ਕੁਛ ਮੰਗ ਨਹੀਂ ਰਹੇ, ਜੇ ਮੰਗ ਰਹੇ ਹਾਂ ਤਾਂ ਸਾਡੇ ਲਈ ਸਾਡੀਆਂ ਮਾਵਾਂ ਸਾਡੇ ਲਈ ਅਰਦਾਸ ਕਰਨ, ਹੋਰ ਕੋਈ ਚੀਜ਼ ਨਹੀਂ ਮੰਗ ਰਹੇ ਹੈ ਨਾ ਜੀ। ਮੇਰਾ ਹੁਣ ਸਵਾਲ ਇਹ ਹੈ ਕਿ ਜੋ ਲੋਕੀ ਤੁਹਾਡੀ ਗੱਲਬਾਤ ਸੁਣ ਰਹੇ ਨੇ, ਮੰਨ ਲਓ ਉਹ ਉਹਨਾਂ ਚੋਂ ਬਹੁਤ ਸਾਰੇ ਅਜਿਹੇ ਵੀ ਹੋਣਗੇ, ਕਿਉਂਕਿ ਤੁਸੀਂ ਬਹੁਤ ਇਹ ਉਦਮ ਭਰਿਆ ਉਪਰਾਲਾ ਕਰ ਰਹੇ ਹੋ, ਇਤਿਹਾਸ ਸਾਂਭਣ ਦੀ ਕੋਸ਼ਿਸ਼ ਕਰ ਰਹੇ ਹੋ, ਨਿਸਕਾਮ ਸੇਵਾ ਨਿਭਾ ਰਹੇ ਹੋ ਸਕਦਾ ਬਹੁਤ ਸਾਰੇ ਉਦਮੀ ਇਨਸਾਨ ਜੋ ਤੁਹਾਡੀ ਗੱਲ ਸੁਣ ਰਹੇ ਨੇ ਤੁਹਾਡੇ ਨਾਲ ਜੁੜਨਾ ਚਾਹੁੰਦੇ ਹੋਣ, ਜਾਂ ਕੁਛ ਉਹਨਾਂ ਦੇ ਮਨ 'ਚ ਸਵਾਲ ਉੱਠਦੇ ਨੇ, ਉਹ ਤੁਹਾਨੂੰ ਉਹਨਾਂ ਦੇ ਸੰਬੰਧਿਤ ਸੰਪਰਕ ਕਰਨਾ ਚਾਹੁੰਦੇ ਨੇ, ਸੋ ਆਪਣਾ ਸੰਪਰਕ ਨੰਬਰ ਦੇ ਦਿਓ, ਅਤੇ ਨਾਲ ਦੀ ਨਾਲ ਆਪਣੇ ਸਰੋਤਿਆਂ ਨੂੰ ਇਹ ਵੀ ਦੱਸ ਦਈਏ ਅਗਰ ਕੋਈ ਵੀ
ਸਵਾਲ ਹੈ ਤੁਸੀਂ ਪੁੱਛਣਾ ਚਾਹੁੰਦੇ ਹੋ ਤੁਸੀਂ ਸਾਡੇ ਫਰੰਟ ਡੈਸਕ 'ਤੇ ਫੋਨ ਕਰ ਸਕਦੇ ਹੋ ਤਾਂ ਫਿਰ ਤੁਹਾਡਾ ਸੁਨੇਹਾ ਅਸੀਂ ਅੱਗੇ ਪਹੁੰਚਾ ਦੇਵਾਂਗੇ ਸਾਡੇ ਫਰੰਟ ਡੈਸਕ ਦਾ ਨੰਬਰ ਹੈ 780-4381017 7804381017 ਸਾਡੇ ਫਰੰਟ ਡੈਸਕ ਦਾ ਨੰਬਰ ਹੈ ਤੁਸੀਂ ਇੱਥੇ ਸੁਨੇਹਾ ਦੇ ਸਕਦੇ ਹੋ ਜਾਂ ਆਪਣਾ ਤੁਸੀਂ ਈਮੇਲ ਜਾਂ ਕੋਈ ਫੋਨ ਨੰਬਰ ਰਾਜ ਸਿੰਘ ਪੰਡਾਲ ਜੀ ਦੱਸ ਦਿਓ ਪਲੀਜ਼ ਹਾਂਜੀ ਜਿਹੜਾ ਫੋਨ ਨੰਬਰ ਹੈਗਾ ਉਹ ਹੈਗਾ ਆਪਣਾ 778-960-5272-7789-7-5272-5272 ਤੇ ਜਿਹੜੀ ਈਮੇਲ ਹੈਗੀ ਆਪਣੀ info@vanjaranomad.com ਜੇ ਤੁਸੀਂ ਵੈਬਸਾਈਟ ਤੇ ਇੱਕ ਵਾਰੀ ਫੇਰ ਦੱਸ ਦਿਓ ਜੀ ਜੀ info@vanjaranomad.com ਸੋ ਜੇ ਤੁਸੀਂ ਵੈਬਸਾਈਟ ਤੇ ਜਾਓਗੇ ਤੇ ਸਕਰੋਲ ਕਰੋਗੇ ਹੇਠਾਂ ਤੇ ਉਹ ਦੋਨੋਂ ਚੀਜ਼ਾਂ ਉੱਥੇ ਲਿਖੀਆਂ ਹੋਈਆਂ ਨੇ ਜੀ ਅਖੀਰ ਦੇ ਵਿੱਚ ਜੋ ਦਿਲ ਦੀ ਗੱਲ ਸਾਡੇ ਲਿਸਨਰ ਨਾਲ ਸਾਂਝੀ ਕਰਨਾ ਚਾਹੋ ਇਸ ਵੇਲੇ ਦਿਲ ਦੀ ਗੱਲ ਜਿਹੜੀ ਆਪਾਂ ਹੁਣ ਤੱਕ ਜੀ ਦਿਲ ਦੀਆਂ ਗੱਲਾਂ ਕੀਤੀਆਂ ਪਰ ਜਿਹੜੀ ਇਹ ਵੀ ਗੱਲ ਹੈ ਕਿ ਸਾਰੇ ਮਦਦ ਕਿੱਦਾਂ ਕਰ ਸਕਦੇ ਨੇ ਮਦਦ ਇੱਦਾਂ ਹੈ ਵੀ ਹਰੇਕ ਦੇ ਕੋਲ ਫੇਸਬੁੱਕ ਇੰਸਟਾਗ੍ਰਾਮ ਟਿਕਟੋਕ ਜਾਂ ਸਨੈਪਚੈਟ ਹੈਗੀਆਂ ਨੇ ਆਪਾਂ ਹੋਰ ਚੀਜ਼ਾਂ ਵੀ ਪਾ ਰਹੇ ਹਾਂ ਵੀ ਮੈਂ ਕੀ ਖਾਧਾ ਮੈਂ ਕਿੱਥੇ ਘੁੰਮਣ ਗਿਆ ਮੈਂ ਗੱਡੀ ਨਵੀਂ ਲੈ ਲਈ ਮੈਂ ਕੱਪੜੇ ਜੋ ਜੋ ਪਾ ਰਹੇ ਹਾਂ ਆਪਾਂ ਨਾ ਸੋ ਇੱਕ ਇਹ ਵੀ ਕੋਸ਼ਿਸ਼ ਸਾਰੇ ਕਰਨ ਵੀ ਜੋ ਉਹਨਾਂ ਕੋਲ ਜ਼ਰੂਰੀ ਵਸਤਾਂ ਪਈਆਂ ਨੇ ਜਿਹੜੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ ਉਹ ਉਹਨਾਂ ਦੀਆਂ ਵੀ ਤਸਵੀਰਾਂ ਇੱਕ ਦੂਜੇ ਨਾਲ ਸ਼ੇਅਰ ਕਰਨੀਆਂ ਸ਼ੁਰੂ ਕਰਨ ਸਾਰੇ ਹੀ ਇਹ ਕਾਫੀ ਸਾਡੀ ਕੋਸ਼ਿਸ਼ ਹੈ ਵੀ ਸਾਨੂੰ ਦੇਖ ਕੇ ਤੁਸੀਂ ਵੀ ਸ਼ੇਅਰ ਕਰੋ ਤੇ ਉਹਦੇ ਨਾਲ ਜਦੋਂ ਇਹਦਾ ਡਾਮਿਨੋ ਇਫੈਕਟ ਇਹ ਹੋਏਗਾ ਕਿ ਸਾਨੂੰ ਪਤਾ ਲੱਗੇਗਾ ਕਿ ਸਾਡੀ ਕੌਮ ਕਿੰਨੀ ਅਮੀਰ ਹੈ ਇਸ ਮਾਮਲੇ 'ਚ ਇਹਦੇ ਵਿੱਚ ਆਪਾਂ ਹਮੇਸ਼ਾ ਇਹੀ ਨਹੀਂ ਕੰਪਲੇਨ ਕਰ ਸਕਦੇ ਵੀ ਸਾਡੀ ਰੈਫਰੈਂਸ ਲਾਇਬ੍ਰੇਰੀ ਗਵਾਚ ਗਈ ਜਦੋਂ ਅਸੀਂ ਆਪਾਂ ਨੂੰ ਆਦਤ ਪੈ ਜਾਏਗੀ ਇਹਨੂੰ ਚਾਹੇ ਸ਼ੋਅ ਆਫ ਗਿਣ ਲਓ ਵੀ ਮੈਂ ਆਪਣੀ ਚੀਜ਼ ਦਿਖਾਉਣੀ ਆ ਮੇਰੇ ਕੋਲ ਸਾਡੇ ਬਜ਼ੁਰਗ ਦੀ ਕਿਤਾਬ ਪਈ ਆ ਤੁਸੀਂ ਸਾਡੀ ਬੇਨਤੀ ਹੈ ਵੀ ਉਹਦੀ ਫੋਟੋ ਖਿੱਚ ਕੇ ਪਾਓ ਔਰ ਉਹਦੇ ਨਾਲ ਇੱਕ ਦੂਜੇ ਨੂੰ ਦੇਖ ਕੇ ਸਾਰੇ ਹੀ ਵੱਖਰੇ ਵੱਖਰੇ ਥਾਵਾਂ ਤੇ ਉਹ ਇੱਕ ਨਾ ਇੱਕ ਕਿਸਮ ਦਾ ਵਰਚੁਅਲ ਮਿਊਜ਼ੀਅਮ ਬਣ ਜਾਣਾ ਉਹ ਸਾਰੀ ਦੁਨੀਆ 'ਚ ਜਿੱਥੇ ਜਿੱਥੇ ਨਾਨਕ ਨਾਮ ਲੇਵਾ ਸਿੱਖ ਵੱਸਦੇ ਨੇ ਉਹ ਜੋ ਉਹਨਾਂ ਲਈ ਜ਼ਰੂਰੀ ਆ ਉਹ ਵੀ ਸੋਸ਼ਲ ਮੀਡੀਆ 'ਤੇ ਸ਼ੇਅਰ ਕਰੋ ਸਾਨੂੰ ਇਹਦੇ ਵਿੱਚ ਬਹੁਤ ਖੁਸ਼ੀ ਹੋਏਗੀ ਕਿ ਸਾਡੀ ਜਿਹੜੀ ਇਹ ਕੋਸ਼ਿਸ਼ ਹੈ ਉਹਨੂੰ ਅੰਜਾਮ ਮਿਲ ਰਿਹਾ ਉਹ ਵੱਧ ਰਹੀ ਆ ਅੱਗੇ ਇੱਕ ਵਾਰੀ ਫੇਰ ਨੰਬਰ ਆਪਣਾ ਫੋਨ ਨੰਬਰ ਵੀ ਦੱਸ ਦਿਓ ਅਖੀਰ ਦੇ ਵਿੱਚ ਜੀ ਜੀ ਉਹ 7789605272 ਸੋ ਇਹ ਪ੍ਰੋਗਰਾਮ ਹੈ ਮੈਂ ਤੁਹਾਡੇ ਤੱਕ ਸਾਡੇ ਡਾਇਰੈਕਟਰ ਪ੍ਰੋਗਰਾਮ ਨੇ ਤੇਜਿੰਦਰ ਸਿੰਘ ਉਹਨਾਂ ਦੀ ਬਦੌਲਤ ਲਿਆਉਣ 'ਚ ਸਫਲ ਹੋਇਆ ਸੋ ਰਾਜ ਸਿੰਘ ਪੰਡਾਲ ਜੀ ਜੈਸੀ ਧੰਜੂ ਜੀ ਸਨੀ ਖਰੌੜ ਜੀ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ